बड़ा टाइम लगता भाई यार भाई मरी जाने यार रास्ता पासा देख के आना पैंदा चल तू माल काट यार पैसे कट के रख आता कट ही बहुत है भाई महंगाई बहुत हो गई सख्ताई पता कितनी है रुक रहा आ गया डाके कुत्ते निकला सी हुण बोलदा नहीं कुछ अहे यार जिहड़े रोए लगावे तोर दिंदे आ ऐ जी सरकारां इहे नशा पकाउंदियां ने अपने मंत्री तू आ रहन दे मंत्री जासूसी करने कुछ और कर दे कुछ और बापू हां मैनु पैसे दे दे यार केड़े पैसे रहन दे कर तू मैनु चाहिए आ रोटी औखी पकदी है बापू चिंता कितों लियावे ललदाखू प्रोडक्शंस बेबी तोड़ शरीर नू ओ मुंडा बापू मैं ट्यूशन चलिया आवा ना बाजारों दवाई ले टाइम ना ला जी ठीक है बापू डर कर लांगे हेलो भाई माल चाहिदा सीगा हां भाई उठ ही आ जा चल चलिए फट के लेके ले भाई माल काट यार पैसे भाई पैसे तो चंगी है
ਮੈਂ ਕਿਹੜਾ ਫ੍ਰੀ ਲੈ ਕੇ ਆਉਣਾ ਯਾਰ ਪੈਸੇ ਕਿਦੋਂ ਕਿਹੜਾ ਹੱਲ ਕਰ ਦਾਂਗੇ ਬਈ ਕੱਲ ਕੋਲ ਹੋਣੀ ਪੈਸੇ ਹੈਗਾ ਠੀਕ ਹੈ ਜਿਹੜਾ ਚਲੋ ਉਹ ਬਈ ਪੈਸੇ ਕਰ ਨਹੀਂ ਲੰਦਾ ਨਾ ਨਾ ਕੋਈ ਦਾਰ ਦੂਰ ਨਹੀਂ ਬਈ ਯਾਰ ਤੈਨੂੰ ਦੇ ਦਾਂਗੇ ਯਾਰ ਪਤਾ ਕਿਹੜਾ ਕੰਮ ਕਰ ਨਹੀਂ ਦੂਰ ਯਾਰ ਮੈਂ ਸਾਡਾ ਸਵੇਰੇ ਵਾਸਤੇ ਹੱਲ ਕਰ ਦੇ ਕੋਈ ਗੱਲ ਨਹੀਂ ਬਈ ਤੈਨੂੰ ਸਵੇਰੇ ਪੈਸੇ ਬਈ ਸਹੀ ਕਰ ਕਸ਼ਮੀਰ ਸਾਲੇ ਨੇ ਇੱਕ ਦਿਨ ਵੀ ਧਾਰ ਨਹੀਂ ਦਿੱਤਾ ਉੱਥੇ ਕੋਈ ਪੈਸਿਆਂ ਦਾ ਹੀਲਾ ਤੂੰ ਕਰ ਲਾ ਬਾਈ ਮੇਰੇ ਕੋਲ ਤਾਂ ਆਪ ਨਹੀਂ ਆਉਣਾ ਯਾਰ ਕਰ ਯਾਰ ਕਿਤੋਂ ਹੀਲਾ ਬਾਈ ਮੇਰੇ ਕੋਲ ਤਾਂ ਫੜੇ ਕੇ ਹੀਲਾ ਹੀ ਆ ਯਾਰ ਕੀ ਆਪਾਂ ਜੇ ਬੰਦਾ ਲੁੱਟ ਗਈ ਕੋਈ ਯਾਰ ਕਦੋਂ ਅੱਜ ਰਾਤ ਨੂੰ ਬਈ ਗੱਲ ਤਾਂ ਤੇਰੀ ਸਹੀ ਆ ਫੋਨ ਫਾਨ ਖੋਲਾਂਗੇ ਹੈ ਨਾ ਹਾਂ ਬਈ ਚੱਲੀਏ ਫਿਰ ਚੱਲ ਲੁੱਟਦੇ ਹਾਂ ਕੱਲਾ ਬੰਦ ਆ ਜਾਂਦਾ ਇਹਨੂੰ ਲੁੱਟਦੇ ਆ ਆਪਾਂ ਆ
ਸਿੰਦਾ ਆਇਆ ਨਹੀਂ ਹਜੇ ਨਾ ਵੱਡਾ ਆਇਆ ਨਾ ਫੋਨ ਚੱਕਦਿਆ ਇਹ ਕਿੱਥੇ ਰਹਿ ਗਏ ਹੁਣ ਤੱਕ ਤਾਂ ਆ ਜਾਣੇ ਚਾਹੀਦੇ ਸੀ ਬੂਹੇ ਉੱਤੇ ਖੜਾ ਬਾਪੂ ਘਰੇ ਉਡੀਕਾਂ ਕਦੋਂ ਪੁੱਤਰ ਵਾਪਸ ਘਰ ਆਉਣਗੇ ਪਰ ਕੀ ਜਾਣੇ ਉਹ ਅਣਜਾਣਾ ਪੁੱਤ ਵਾਪਸ ਤਾਂ ਆਉਣਗੇ ਪਰ ਬਣ ਲਾਸ਼ ਆਉਣਗੇ ਪਰ ਬਣ ਲਾਸ਼ ਆਉਣਗੇ।